जी गुड मॉर्निंग सबनों प्यार भाई सत श्रीकाल ते अज दे ब्लॉग दे विच स्वागत है जी तुहाडा सब दा। सो आपां बई जी पंच पदरे रात इत्थे सौं गए सी ते हुण चलण लगे आ चाह चू पी के। सो गड्डियां स्टार्ट खड़ियां ने। गुड मॉर्निंग बई सारयां नूं। सो चलदे आ भरा चाह चू पी के अगे देखदे आ गल्लबात। उधर बणे आ मोटरां खड़ियां स्टार्ट, प्रैशर बणदा पिया, देखदे आ अगे गल्लबात की आ। लो भी तीजा जिहड़ा ढोल भलाजा ओह पक्क कर गया क्रॉस। का देख रहे हो बिटवा की कहती है हौली? फिर असि कच्चे रंग जे सोहनी है साड़ी, का होली है महा कि कोई कहना जी। अज तो सड़क भी सुनिया पा सड़क दे कोई दिसते ने जो लगता है मित्रा कोई बसते ने। लॉकडाउन वेले हाल से इदा, लॉकडाउन वेले थोड़ा ज्यादा थी। अच होली डे आ, सो आप सबनों मुबारक जी होली दिया बहुत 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 बधाई। लो जी मित्रों आप पहुँच चुके हैं बस लोकेशन का तुम पता ही है ना बंत बाई दे प्रसादा बनी छकते हूँ करा अगे का सफर तय है। ठीक ब्लॉग जी अज की अपनी समाप्ति है। सो अगे का ब्लॉग सवेरे, सो उदों तक लई सारे वीर अपना रखियो ध्यान। लव यू ड्राइवर महकमा जिंदाबाद। सो प्रसादे छकने आ जाओ मेरा वीर। ये की हो रहा बची? बाल्टी भरती हुई नहीं है ना, ये कद नहीं भरती? जड़ा ने बाल्टी भरती लाख रुपया ना आए जल्दी चल डबल रिपोर्ट कर रखा भाई। बाल्टी बाल्टी चाहता बाल्टी हूँ तुम सोचते हो भी सीधी पैप क्यों नहीं ला सकते, सीधी पैप ला लेंगे ना अपनी बाल्टी फिर ती पानी पू भरन वाली आ। बस बंद कर दे बुगी, बंद कर बाल्टी, बंद कर दे बंद कर दे बंद कर दे भरने वाली आ टैंकी। फिर पैना नहीं बाल्टी वाले का की करेगा, तह की पाना भी नहीं। फिर पाँगा फिर दिमाग ही लिया क्या पहला मजा बाल्टिया लाइट ला के देखा कमां विचों कम नहीं साडा कम ट्रकों का। चार टैंकियां लगियां डीजल 5-10 लाख का, बंदा लखाइया नहीं जमा सूता मार के फिर बैग भेज दूंगी लिखी की जिंदगी यार। फिर उतों फिर जो पैप वाला तह वाला हों मुड़ जाता क्या की जिंदगी यार ड्राइवर दी है। रात है दिन चढ़े ना चढ़े रोटी ली फिर सड़क दे ढिड भरे ना भरे रोही भी आवान च खड़ना पै जाता कोई कोल खड़े चाहो दी ना खड़े डोलद डोलद शाबाश सस्ता ही है डोले जाता चल जिंदा ला दे हूँ सारे स्पष्टीकरण दे देना स्पष्टीकरण है। हम बाल्टी पानी की टैंकी ते आ अपना घोड़ा क्लीन कर दे सारा घोड़ा धो दिता है बाल्टियाँ है ना भाई तू मनेगा एक बाल्टी ना सारा घोड़ा धो दिता है। हाँ भाई मान लाई मुंडा चंगी तरह ला दे लॉक स्पष्टीकरण लाख रुपया हूँ इन धो दे
ਟੈਂਕੀ ਨੂੰ ਨਾ ਬਾਲਟੀ ਪਾਣੀ ਦੇ ਉੱਥੋਂ ਭਰ ਕੇ ਮਾਰ ਲਾ ਆ ਤੇਰੇ ਸ਼ਹਿਰ ਦੇ ਬਾਈਆਂ ਨੂੰ ਆਫਰ ਆ ਕੋਣੇ ਬਿਨਾਂ 10000 ਰੁਪਏ ਦਾ ਕੌਣ ਵੇਣਾ ਬਾਈ ਉਹ ਤਾਂ ਲੱਖ ਰੁਪਿਆ ਦਿੰਦਾ ਉਹਦਾ ਨੰਬਰ ਹੈਗਾ ਯਾਰ ਲੱਖ ਰੁਪਿਆ ਲੈ ਲੈਣਾ ਤੂੰ ਨਾਲੇ ਕਰਦੇ ਆ ਕਲੱਚ ਉਹਦਾ ਵਿਚਾਰੇ ਦਾ ਪੈਸੇ ਦੇ ਕੇ ਕੁੱਟ ਖਾਂਦਾ ਇਦੂ ਵਧੀਆ ਬੰਦਾ ਕਿਹੜਾ ਹੋਊ ਭਾਵੀ ਧੋ ਲਿਆ ਹੁਣ ਧੋ ਲਿਆ ਜਿਹੜਾ ਕੋਈ ਧੋਣਾ ਪਾਇਪ ਨੂੰ ਤਾਂ ਸਾਫ਼ ਕਰਕੇ ਰੱਖਦੇ ਮੈਂ ਦਾਦਾ ਕੱਪੜੇ ਨਾਲ ਤੇਰੇ ਪਿੰਡ ਦੀਆਂ ਵੱਲੀਆਂ ਆਫਰਾਂ ਕੁੜੇ ਨਹੀਂ ਦਿੰਦਾ ਕੀ ਲੋਕ ਇੱਥੇ ਬਿਲਟਾਂ ਦੇ ਇੱਥੇ ਡੰਗੇ ਆ ਨਾ ਬਾਈ ਹਾਂ ਫੌਜੀਆਂ ਟੋਪੀ ਪਾਈ ਹੁੰਦੀ ਹੈ ਲਓ ਜੀ ਮਿੱਤਰੋ ਸੋ ਅੱਜ ਦਾ ਸਪਸ਼ਟੀਕਰਨ ਆ ਜਿਹੜਾ ਹੋਲੀ ਦਾ ਟਾਈਮ ਸੀ ਹੈ ਨਾ ਸੋ ਅੱਜ ਰੋਡਾਂ ਦੇ ਉੱਤੇ ਗਾਹ ਜਿਹੜਾ ਇੱਧਰ ਉਹ ਬਹੁਤ ਜ਼ਿਆਦਾ ਕਰਾਊਡ ਆ ਉਹਦੇ ਕਾਰਨ ਉਹ ਤੰਗ ਕਰਦੇ ਨੇ ਇਹ ਨਹੀਂ ਪਤਾ ਗੱਡੀ ਦੇ ਡਲਾ ਮਾਰਨ ਸ਼ੀਸ਼ੇ 'ਚ ਠੀਕ ਆ ਸੋ ਕਾਫੀ ਗੱਡੀਆਂ ਵਾਲਿਆਂ ਨੇ ਦੱਸਿਆ ਵੀ ਬਾਈ ਘੇਰ ਲੈਂਦੇ ਨੇ ਪੱਥਰ ਚੱਕੀ ਫਿਰਦੇ ਨੇ ਹੈ ਨਾ ਪੈਸੇ ਦੇ ਖੇੜਾ ਛਡਾਉਣਾ ਪੈਂਦਾ ਸੋ ਪੈਸੇ ਮੰਗਦੇ ਨੇ ਸੋ ਉਹਦੇ ਨਾਲ ਚੰਗਾ ਆਪਾਂ ਵੀ ਜਿੱਥੇ ਖੜੇ ਹਾਂ ਉੱਥੇ ਖੜ ਜਾਈਏ ਸੋ ਅੱਜ ਦਾ ਆਪਣਾ ਸਾਰਾ ਦਿਨ ਬੰਤ ਬਾਈ ਕੋਲ ਬਤੀਤ ਹੋ ਗਿਆ ਸਾਰਾ ਵੀ ਕਹਿ ਲਓ ਚਾਹੇ ਜਾਂ ਫਿਰ ਆਪਾਂ ਇਹਨੂੰ ਅੱਧਾ ਵੀ ਕਹਿ ਸਕਦੇ ਹਾਂ ਹਾਫ ਡੇ ਕਹਿ ਸਕਦੇ ਹਾਂ ਕਿਉਂਕਿ ਅੱਧਾ ਹਾਂ ਅੱਧਾ ਦਿਨ ਉੱਥੇ ਸਾਨੂੰ ਹੋ ਗਿਆ ਔਲਰੇਡੀ ਕਿਉਂਕਿ ਪੂਰੇ ਹੁਣ ਪੂਰੀ ਰਾਤ ਖੜਾਂਗੇ ਪਰ ਡੇਢ ਦਿਨ ਤਾਂ ਹੋ ਗਿਆ ਸੋ ਡੀਜ਼ਲ ਪਾ ਲਿਆ ਹਾਂਜੀ ਉਹ ਤੇਰੇ ਪਿੰਡ ਦੀਆਂ ਬੈਲੀਆਂ ਨੂੰ ਆਫਰਾਂ ਕੁੜੇ ਨਹੀਂ ਦੇਣਾ ਭਰ ਲਿਆ ਕਰਾਂ ਬਾਲਟੀ ਨਾ ਬਾਈ ਸਾਰਾ ਕੋੜਾ ਤੋਂ ਕੋਈ ਤੋਂ ਕੇ ਨਾ ਚੈਲੰਜ ਕਰਦਾ ਮੁੰਡਾ ਸਾਡਾ ਨਹੀਂ ਮੈਂ ਤੋਂ ਕੇ ਦਿਖਾਉਣਾ ਆ ਜਾ ਤੂੰ ਧੋ ਲਾ ਆ ਘੋੜੇ ਦੀ ਗੱਲ ਕਰਦਾ ਬਾਈ ਇਹ ਟੈਂਕੀ ਤੇ ਲੱਗਿਆ ਹੋਇਆ ਸਾਰਾ ਘੋੜਾ ਇੱਕ ਬਾਲਟੀ ਨਾਲ ਧੋਊਗਾ ਲਓ ਜੀ ਮਿੱਤਰੋ ਆਪਾਂ ਬੈਠੇ ਹਾਂ ਉਸ ਟਾਈਮ ਢਾਬੇ ਤੇ ਖਾਣੇ ਦਾ ਟਾਈਮ ਹੋ ਚੁੱਕਿਆ ਹੁਣ ਆਪਾਂ ਲੱਗਿਆ ਕਿ ਖਾਣਾ ਖਾਣ ਉਸ ਤੋਂ ਬਾਅਦ ਮਿੱਤਰੋ ਆਪਾਂ ਪਹੁੰਚ ਚੁੱਕੇ ਹਾਂ ਥਰਾੜ ਇਸ ਟਾਈਮ ਤੇ ਸਾਰੇ ਵੀਰ ਖੜੇ ਹਾਂ ਤੇ ਇੱਧਰ ਹੈਪੀ ਵੀਰਾਂ ਮਿਲਿਆ ਨਾ ਫਰੀਦਕੋਟ ਆ ਸੋ ਬਾਈ ਦਾ ਅੱਜ ਜਨਮ ਦਿਨ ਆ ਸਾਰੇ ਕਮੈਂਟ ਕਰਕੇ ਬਾਈ ਨੂੰ ਵਧਾਈ ਦੇ ਦਿਓ ਅਤੇ ਬਾਈ ਨੇ ਠੰਡਾ ਠੁੰਡਾ ਮੰਗਾਇਆ ਹੁਣ ਪੀ ਕੇ ਫਿਰ ਅੱਗੇ ਵਾਲੇ ਸਾਤਾਂ 'ਤੇ ਹੋਵਾਂਗੇ ਰਵਾਨਾ ਸਵੇਰ ਦੇ ਚੱਲੇ ਹੋਏ ਹਾਂ ਬਾਈ 6 ਵਜੇ ਦੇ ਸੋ ਦੇਖਦੇ ਹਾਂ ਅੱਗੇ ਦੀ ਗੱਲਬਾਤ ਅਗਲੀ ਤੁਹਾਨੂੰ ਦਿਖਾਵਾਂਗੇ ਕਿੱਦਾਂ ਹੁੰਦੀ ਆ ਸਾਡੀ ਲਾਈਫ ਕਿੱਦਾਂ ਰਹਿੰਦੇ ਹਾਂ ਕੀ ਖਾਂਦੇ ਹਾਂ ਕੀ ਪੀਂਦੇ ਹਾਂ ਕਿਹੜਾ ਸਾਡਾ ਟਾਈਮ ਆ ਸੌਣ ਦਾ ਤਾਂ ਕਿ ਤੁਸੀਂ ਦੇਖ ਹੀ ਲਿਆ ਪਿਛਲੇ ਵਲੋਗਾਂ ਦੇ ਵਿੱਚ ਸਾਰਾ ਤੁਹਾਡੇ ਨਾਲ ਜੁੜੇ ਰਹਾਂਗੇ ਤੁਸੀਂ ਵੀ ਜੁੜੇ ਰਹੋ ਸੋ ਮਿਲਦੇ ਹਾਂ ਬਾਈ ਜੀ ਅੱਗੇ ਹਾਂਜੀ ਇੱਥੇ ਕੋ ਗਵਾਂਗੂ ਠਾਰੇ ਜਾਂਦੇ ਨੇ ਉਹ ਫਿਊਚਰ ਸਵਾਰ ਨੇ ਤਾਂ ਵੱਧ ਕਰਦੇ ਨਹੀਂ ਹੁਣ ਬੰਦੇ ਹੀ ਸਵਾਰੇ ਜਾਂਦੇ ਨੇ ਹਾਂ ਵਾਧੂ ਪੈਸੇ ਛੱਡਦੇ ਆਪਾਂ ਝੋਲਾ ਭਰ ਕੇ ਲੈ ਕੇ ਜਾਂਦੇ ਹਾਂ ਦੇਖਦਾ ਨੀ ਔਖਾ ਕੰਮ ਟਰੱਕਾਂ ਦਾ ਲਓ ਵੀ ਬਾਬੇ ਗਰਮੀ ਬਹੁਤ ਆ ਜਿੰਨੀ ਵੀ ਕਹਿ ਦਊ ਓਨੀ ਗਰਮੀ ਆ ਪਰ ਆਵਾਜ਼ੀ ਚੱਲਦੀ ਆ ਹਾਂ ਸਹੀ ਗੱਲ ਪਾ ਦੇ ਪਾਣੀ ਪੂਣੀ ਪਾ ਦੇ ਗੱਡੀ 'ਚ ਆਪਾਂ ਅੰਡੇ ਸਰ ਕਰ ਚੁੱਕੇ ਹਾਂ ਕ੍ਰੋਸ ਹੁਣ ਇੱਥੇ ਖੜ੍ਹੇ ਹਾਂ ਫਿਰ ਦੇਖਦੇ ਹਾਂ ਕੀ ਗੱਲਬਾਤ ਆ ਲਓ ਜੀ ਮਿੱਤਰੋ ਆਪਾਂ ਪਹੁੰਚ ਚੁੱਕੇ ਹਾਂ ਜੀ ਸ਼ਾਮਕੇਰੀ ਤੋਂ 20 ਕਿਲੋਮੀਟਰ ਪਿੱਛੇ ਠੀਕ ਹੈ ਜੀ ਸੋ ਤਕਰੀਬਨ ਸ਼ਾਮ ਤੱਕ ਆਪਾਂ ਪਹੁੰਚ ਜਾਣਾ ਗਡਾਊਨ 'ਚ ਅਤੇ ਜਾ ਕੇ ਨੰਬਰ ਲਵਾ ਦੇਣਾ ਕਿਹੜੀ ਗੱਲਬਾਤ ਆ ਤੁਹਾਨੂੰ ਅੱਗੇ ਦਿਖਾਵਾਂਗੇ ਹੁਣ ਆਪਾਂ ਇੱਥੇ ਨਹਾ ਕੇ ਅਤੇ ਬਾਕੀ ਤੁਸੀਂ ਸੋਚਦੇ ਹੋ ਕਿ ਕੱਪੜੇ ਭਾਈਆਂ ਨੇ 2-3 ਦਿਨ ਹੋ ਗਏ ਚੇਂਜ ਨਹੀਂ ਕਰਿਆ ਨਾ ਸੋ ਇਹ 'ਚ ਕੱਪੜਿਆਂ ਦੀ ਗੱਲ ਨਹੀਂ ਆਈ ਬਾਈ ਕੱਪੜੇ ਤਾਂ ਧੋਣੇ ਆ ਨਾਲ ਜਿੰਨਾ ਦੁਬਾਰਾ ਪਾ ਲਏ ਹਲਕੀ ਗਿੱਲੀ ਆ ਨਾਲੇ ਠੰਡੀ ਰਹਿੰਦੀ ਆ ਕਿਉਂਕਿ ਗਰਮੀ ਜ਼ਿਆਦਾ ਅਤੇ ਬਾਕੀ ਜੋ ਵੀ ਆ ਕੱਪੜਾ ਲੀੜਾ ਧੋ ਕੇ ਦੁਬਾਰਾ ਪਾ ਲਏ ਆਪਣੇ ਚਾਹ ਪਾਣੀ ਪੀਣਾ ਆਪਾਂ ਨੇ ਚੱਲਣਾ ਬੇਟਾ 3 ਕੱਪ ਚਾਹੇ ਦੇ ਦਿਓ ਲਾਈਟ ਦੇਣਾ ਠੀਕ ਹੈ ਬਿਲਕੁਲ ਅੱਛੀ ਵਾਲੀ ਚਾਹੇ ਦੇਣਾ ਦੁੱਧ ਮੇ ਪੱਤੀ ਸੋ ਠੀਕ ਹੈ ਬਾਈ ਹੁਣ ਚੱਲੇ ਹਾਂ ਆਪਾਂ
ਦੇਖਦੇ ਹਾਂ ਬੜੀ ਗੱਲਬਾਤ ਕੀ ਬਣਦਾ। ਮੇਰੇ ਕੋਲ ਮੇਰੇ ਨਾਲ ਮੰਗਵਾ ਕੇ ਨੰਬਰ ਲਓ ਵੀ ਮਿੱਤਰੋ, ਪਹੁੰਚਣ ਵਾਲੇ ਆਪਾਂ ਗਾਂਧੀ ਧਾਮ। ਗਾਂਧੀ ਧਾਮ, ਗਾਂਧੀ ਧਾਮ, ਗਾਂਧੀ ਧਾਮ, ਧਾਮ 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 ਅਡਲਾ 26 ਕਿਲੋਮੀਟਰ, ਗਾਂਧੀ ਧਾਮ 14 ਕਿਲੋਮੀਟਰ। ਯੂਸ ਫਾਸਟ ਐਪ, ਸੇਫ ਟਾਈਮ, ਸੇਫ ਯੂ। ਸੱਜਣੋ ਮਿੱਤਰੋ, ਆਪਾਂ ਪਹੁੰਚ ਚੁੱਕੇ ਹਾਂ ਜੀ ਗਾਂਡਲਾ। ਸੋ ਗੱਡੀ ਦਾ ਨੰਬਰ ਲਵਾ ਦਿੱਤਾ, ਕਾਫੀ ਸਾਰੀਆਂ ਗੱਡੀਆਂ ਨੇ ਉੱਥੇ। ਆਪਾਂ ਪਹੁੰਚ ਚੁੱਕੇ ਹਾਂ ਪਾਰਕਿੰਗ ਦੇ ਵਿੱਚ। ਹੁਣ ਦੇਖਦੇ ਹਾਂ ਇੱਥੇ ਬਣਦਾ ਕੀ ਆ, ਵੀ ਕਿੰਨੇ ਦਿਨ ਆਪਣੇ ਜਿਹੜੇ ਉਹ ਗੁਜ਼ਰਦੇ ਨੇ। ਦੂਜੇ ਦਿਨ ਨੰਬਰ ਹੁੰਦਾ ਜਾਂ ਤੀਜੇ ਦਿਨ ਆਉਂਦਾ। ਸੋ ਗੱਲਬਾਤ, ਗੱਡੀਆਂ ਕਾਫੀ ਖੜੀਆਂ, ਤੁਸੀਂ ਪਿੱਛੇ ਦੇਖ ਸਕਦੇ ਹੋ। ਇੱਧਰ ਵੀ ਪੂਰਾ ਘੱਟਾ ਹੋਣਾ ਜਿਹੜਾ ਭਰਿਆ ਹੋਇਆ, ਅਤੇ ਆਪਣੀ ਮੋਟਰ ਖੜ੍ਹੀ ਆ। ਹੁਣ ਦੇਖਣਾ ਇਹ ਹੈ ਕਿ ਬਣਦਾ ਕੀ ਆ। ਅਸੀਂ ਵਿਚਾਲੇ ਧੌਣ ਆ ਗਏ ਸੈਂਟਰ 'ਚ। ਧੌਣ ਕਿੱਥੇ ਹੁੰਦੀ ਆ? ਅਸੀਂ ਕੰਨ ਕਿੱਥੇ ਨੇ? ਅਸੀਂ ਵਿਚਾਲਾ ਕਿੱਥੇ ਆਇਆ ਇਹਨਾਂ ਦਾ? ਵਿਚਾਲਾ ਇਹਨਾਂ ਦਾ ਇੱਥੇ ਆ ਗਿਆ, ਇੱਥੇ ਸੈਂਟਰ ਲੱਗ ਬਣੀ ਜਾਂਦਾ ਬਾਈ। ਲੱਗਦਾ ਤਾਂ ਹੈਗਾ, ਐਂ ਲੇਟ ਗਿਆ, ਥੱਕ ਗਿਆ। ਹੈਂ ਛੇਤੀ ਥੱਕ ਗਿਆ ਦਿੱਤਾ ਜਾ। ਦਿਨੇ ਦਿਨੇ ਗੱਡੀ ਚਲਾਈ ਆਪਾਂ ਨੇ, ਕਿਹੜਾ ਰਾਤ ਲਾਈ ਆ ਕਦੇ? ਰਾਤ ਨੂੰ ਆਪਾਂ ਕਿਹੜਾ ਮੰਡੀ ਕਰਾਉਣੀ ਆ? ਚੌਲਾਂ 'ਚ ਤਾਂ ਮੰਡੀ ਹੋਈ ਆ ਬਿਲਿਆ। ਨੰਬਰ ਲਿਖਾਇਆ ਮੇਰਾ? ਨੰਬਰ ਲਿਖਾਇਆ ਮਾਣ, ਅੰਗਰੇਜ਼ੀ ਬੋਲੀ ਆ ਵਾ। ਅੱਛਾ, ਉਹ ਕਹਿੰਦਾ ਹਿੰਦੀ ਬੋਲ, ਮੈਂ ਕਿਹਾ ਹਿੰਦੀ ਹੁੰਦੀ ਨਹੀਂ ਆਉਂਦੀ ਮੈਨੂੰ, ਅੰਗਰੇਜ਼ੀ ਆਉਂਦੀ। ਤੈਨੂੰ ਪਤਾ ਨਹੀਂ ਇੰਨਾ ਪੜ੍ਹਿਆ ਲਿਖਿਆ ਬੰਦਾ ਯਾਰ, ਮੈਂ ਲੋਕ ਮੈਨੂੰ ਪਿੰਡ 'ਚ ਅਨਪੜ੍ਹ ਕਹਿੰਦੇ ਆ। ਸੋ ਭਰਾਵੋ ਠੀਕ ਆ, ਅੱਜ ਦੇ ਵਲੋਗ ਦੀ ਫਿਰ ਆਪਾਂ ਕਰ ਦਈਏ ਸਮਾਪਤੀ ਹੁਣ, ਕਿਉਂਕਿ ਇੱਥੇ ਤਾਂ ਕੁਛ ਜ਼ਿਆਦਾ ਕੱਢਣ ਪਾਉਣ ਨੂੰ ਹੈ ਨਹੀਂ। ਖੜੀਆਂ ਫਿਰ ਹੱਥਣੀ, ਰੋਟੀ ਰੁਟੀ ਆਊਗੀ ਉਹ ਮੰਗਾਉਣੀ ਪੈਣੀ ਆ, ਉਹਦਾ ਬਣਾਵਾਂਗੇ ਵਲੋਗ। ਠੀਕ ਆ ਜੀ। ਸੋ ਅੱਜ ਬਾਈ ਨੂਨ ਵਾਲੇ ਪਾਣੀ ਨਾਲ ਨਹਾਤੇ ਅਸੀਂ, ਤਾਂ ਹੀ ਇੰਨੇ ਨਿਕਰੇ ਫਿਰਦੇ ਆ, ਗੋਰੇ ਹੋ ਗਏ ਨਾ। ਸਹੀ ਗੱਲ ਆ। ਲਓ ਜੀ, ਵੈਸੇ ਤਾਂ ਆਪਾਂ ਬਲੌਗ ਦੀ ਕਰਤੀ ਸਮਾਪਤੀ, ਪਰ ਹੁਣ ਦੁਬਾਰਾ ਬਣਾਉਣਾ ਪੈ ਗਿਆ। ਬਣਾਉਣਾ ਇਸ ਕਰਕੇ ਪੈ ਗਿਆ ਕਿ ਉੱਧਰਲੀ ਪਾਰਕਿੰਗ 'ਚੋਂ ਆਪਣਾ ਨੰਬਰ ਲਾਤਾ ਸੀ ਕਿ ਦੂਜੀ ਪਾਰਕਿੰਗ 'ਚੋਂ ਚਲੋ। ਐਚ ਕੇ ਪਾਰਕਿੰਗ 'ਚ ਅਸੀਂ ਪਹੁੰਚ ਚੁੱਕੇ ਹਾਂ, ਅਤੇ ਇੱਥੇ ਤਕਰੀਬਨ 8:30 ਵੱਜ ਚੁੱਕੇ ਆ, ਅਤੇ ਰੋਟੀ ਦਾ ਜਿਹੜਾ ਪ੍ਰੋਗਰਾਮ ਆ ਸਾਡੇ ਆਪਦੇ ਵੀਰ ਕਰਦੇ ਪਏ ਆ। ਇੱਕ ਤਾਂ ਤੁਸੀਂ ਉਹ ਸੀਸੇ 'ਚ ਦੇਖ ਸਕਦੇ ਹੋ ਵੀਰ, ਠੀਕ ਹੈ ਜੀ, ਖੜਕਾ ਸੁਣਦਾ ਪਿਆ ਹੋਣਾ, ਪ੍ਰਾਂਤ ਸਾਫ਼ ਹੋ ਰਹੀ ਆ, ਅਤੇ ਬਾਕੀ ਬੈਕ ਕੈਮਰਾ ਇਹਨਾਂ ਤੁਹਾਨੂੰ ਦਿਖਾ ਦੇਣਾ ਭਾਈ। ਕਾਂਬਲੇ ਆ ਜਾਓ, ਜਿਹਨੇ ਰੋਟੀਆਂ ਖਾਣੀਆਂ। ਅੱਛਾ, ਹਾਂ ਮੂੰਗੀ ਦੀ ਦਾਲ ਆ ਜੀ, ਗੰਢੇ ਵੀ ਪਾਇਆ, ਟਮਾਟਰ ਵੀ ਪਾਇਆ, ਸਾਰਾ ਤੜਕਾ ਵੜਕਾ ਲੱਗਿਆ ਵਾ। ਇੱਕ ਤਾਂ ਆ ਗਿਆ ਤੇਰੀ ਆਵਾਜ਼ ਸੁਣ ਕੇ। ਇੱਕ ਤਾਂ ਆ ਗਿਆ, ਮਚਾਣਾ ਮਚਾਣਾ ਹੁਣ ਕਦੇ ਖਤਰਾ, ਉਹ ਤੇ ਜਮਾ ਕੇ ਬਹਿ ਇਹਨਾਂ ਨੂੰ, ਜਮਾ ਕੇ ਕਿਉਂ, ਹੋਰ ਪੁੱਤ ਆਪਾਂ ਹੀ ਖਾਣੀਆਂ, ਤਾਰੀ ਪਾ ਏਦਾਂ ਹੀ ਹੁੰਦੀ ਹੈ, ਅੱਜ ਕਰ ਦਿੰਦੇ ਨੇ ਖਣ ਕਰ ਦਿੰਦੇ ਪਾਉ ਰੋਟੀਆਂ ਕਮਾਉਣ ਲਾ ਕੇ ਮਗਾ ਸਿੱਧੀਆਂ ਲਾ, ਘਰ ਤੂੰ ਖਾ ਲੈ ਜੇ ਖਾਣੀਆਂ ਤਾਂ। ਇਹ ਤਾਰੀ ਪਾਇਆ ਗੱਲ ਨੀ ਸੁਣਦਿਆ, ਕਹਿੰਦਾ ਯਾਰ ਰੋਟੀਆਂ ਵੀ ਨਹੀਂ ਦੱਸਦਾ ਮੈਨੂੰ, ਕਹਿੰਦਾ ਖਾਣੀਆਂ ਖਾ ਲੈ, ਮੈਂ ਚੱਕ ਕੇ 10 ਰੋਟੀਆਂ ਮੈਂ ਭੱਜ ਗਿਆ ਦਫ਼ਤਰ ਜੇ ਬੈਠੇ ਜੀ। ਭੱਜਣ ਵਾਲੀ ਗੱਲ ਸੰਬੰਧ ਉਹਦਾ ਕਿੰਨੇ ਸੀਗੇ ਪਾਉ ਕੱਲਾਂ ਸੀ ਰੋਟੀਆਂ ਲਾਉਣ, ਮਾਰੀ ਨੀ ਹੋਣੀ ਸੀ ਨੰਬਰ ਆ ਗਿਆ ਆਪਣਾ, ਅਤੇ ਤਰਪਾਲਾਂ ਵਗੈਰਾ ਉਤਾਰਤੀਆਂ, ਗੱਡੀ ਹੁਣ ਲਾਈ ਖੜੀ ਆਪਣੀ ਬਿਲਕੁਲ ਪੈਡ ਦੇ ਉੱਤੇ। ਠੀਕ ਆ ਜੀ।
ਸੋ ਹੁਣ ਹੋਣੀ ਆ ਖਾਲੀ, ਉਸ ਤੋਂ ਬਾਅਦ ਜਾਵਾਂਗੇ ਆਪਾਂ ਅੱਗੇ ਭਰਨ ਵਾਸਤੇ ਟੂਨਾ ਬੋਰਡ। ਤੁਸੀਂ ਸਾਰਿਆਂ ਨੇ ਪਿਛਲੇ ਵਲੋਗ ਦੇ ਵਿੱਚ ਦੇਖਿਆ ਹੋਣਾ, ਬਸ ਉਹੀ ਪ੍ਰੋਸੈਸ ਆ ਬਾਈ ਜੀ। ਸੋ ਭਰ ਕੇ ਫਿਰ ਦਿਖਾਉਂਦੇ ਹਾਂ ਤੁਹਾਨੂੰ, ਜਲਬਾ ਮਿਲਦੇ ਹਾਂ ਕਿ ਯਾਰ। ਲਓ ਜੀ ਮਿੱਤਰੋ, ਹੋ ਰਹੀ ਆ ਆਪਣੀ ਗੱਡੀ ਖਾਲੀ। ਸੋ ਕਾਫੀ ਟਾਈਮ ਦੇ, ਅੱਜ ਤਾਂ ਸਵੇਰ ਦੀ ਹੋਈ ਆ ਪਰ ਹੁਣ ਲੱਗੀ ਆ ਲੇਬਰ, ਤਕਰੀਬਨ 4 ਵੱਜ ਚੁੱਕੇ ਆ ਸ਼ਾਮ ਦੇ। ਅਤੇ ਰੋਟੀ ਅੱਜ ਆਪਾਂ ਨੇ ਫਿਰ ਉਹ ਬਾਈ ਨੇ ਬਣਾ ਲਈ ਸੀ, ਮਾਤਾ ਵਾਲੇ ਨੇ, ਉਹਦੇ ਨਾਲ ਰੋਟੀਆਂ ਖਾ ਲਈਆਂ ਆਪਾਂ ਨੇ। ਹੁਣ ਆਪਣੀ ਗੱਡੀ ਲੱਗੀ ਆ ਹੁਣ ਖਾਲੀ, ਫਿਰ ਜਾਵਾਂਗੇ ਆਪਾਂ ਭਰਨ ਵਾਸਤੇ। ਚਾਹ ਪੀਣੀ ਆ ਤਾਂ ਆ ਸਕਦੇ, ਚਾਹ ਬਣੀ ਹੋਈ ਆ। ਲਓ ਜੀ ਖਾਲੀ ਹੋ ਗਈ ਅਤੇ ਪਹੁੰਚ ਆਪਾਂ ਨੇ ਲੈ ਚੁੱਕੇ ਹਾਂ। ਅਤੇ ਬਾਈ ਦੇਖ ਲਓ ਨਾ, ਬਾਈ ਇੱਕ ਚੌਲ ਲੈ ਕੇ ਆਇਆ ਸੀ, 70 ਕਿਲੋ ਘੱਟ ਗਏ ਉਹਦੇ ਪੈਸੇ ਕੱਟ ਲਏ ਬਾਈ, ਇੰਨਾ ਕੁਛ ਇੱਥੇ ਬੋਲ ਕੇ ਗਿਆ ਹੈ ਨਾ। ਅਤੇ ਕਹਿੰਦਾ ਜੀ ਸਤਿ ਸ਼੍ਰੀ ਅਕਾਲ ਵੀਰੇ, ਕਹਿੰਦਾ ਜੀ ਮੈਂ ਇੱਕ ਹੋਰ ਠੀਕ ਹੈ ਚੜ੍ਹਦੀ ਕਲਾ ਬਾਈ ਚਲੋ। ਸੋ ਉਹ ਇਹ ਗੱਲ ਕਹਿੰਦਾ ਹੈ ਨਾ ਕਿ ਜੇ ਮੈਂ ਦਾਣਾ ਕੱਢਿਆ ਹੋਵੇ ਤਾਂ ਮੇਰਾ ਕੱਖ ਨਾ ਰਹੇ, ਪਰ ਜੇ ਤੁਸੀਂ ਨਜਾਇਜ਼ ਹੀ ਗੱਠੀ ਜਾਂਦੇ ਹੋ ਤਾਂ ਤੁਹਾਡਾ ਕੱਖ ਨਾ ਰਹੇ। ਯਾਰ ਕੀ ਕਰੇ ਡਰਾਈਵਰ, ਯਾਰ ਬਹੁਤ ਔਖਾ ਬਾਈ ਯਾਰ, ਮਿਹਨਤ ਨਾਲ ਇੰਨਾ ਭਰ ਕੇ ਹੈ ਨਾ। ਸੋ ਇੱਕ ਬਾਈ ਗੱਲਾਂ ਕਰ ਰਿਹਾ ਸੀ ਕਿ ਦੁੱਖੀ ਦਾ ਬੰਦਾ ਨਹੀਂ ਬਾਈ, ਜਿੰਨਾ ਨੂੰ ਆਪਾਂ ਸਾਹਬ ਜੀ ਕਹਿਣਾ ਪੈਂਦਾ, ਘੰਟਾ ਘੰਟਾ ਖੜਨਾ ਪੈਂਦਾ, ਇੰਤਜ਼ਾਰ ਕਰਨਾ ਪੈਂਦਾ, ਕਹਿੰਦਾ ਘੰਟੇ ਨੂੰ ਆਈ ਸਵਾ ਘੰਟੇ ਨੂੰ ਆਈ। ਸੋ ਅੱਧੇ ਪੌਣੇ ਘੰਟੇ ਬਾਅਦ ਤਾਂ ਮੈਂ ਪਹੁੰਚ ਲੈ ਕੇ ਆਇਆ। ਔਖਾ ਬਾਈ ਕੋਈ ਹੱਲ ਕਰ ਸਕਦਾ ਡਰਾਈਵਰਾਂ ਦਾ ਤਾਂ ਵਧੀਆ ਗੱਲ ਆ, ਜੇ ਕੋਈ ਸਰਕਾਰ ਕੋਈ ਫੈਸਿਲਿਟੀਆਂ ਦੇ ਤਾਂ ਚੰਗੀ ਗੱਲ ਆ, ਪਰ ਮੈਨੂੰ ਲੱਗਦਾ ਨਹੀਂ ਕਦੇ ਸੁਧਾਰ ਹੋਣਾ ਇਸਨੇ, ਆਪਣੇ ਤਾਂ ਰਿਸਪੈਕਟ ਹੀ ਹੈ ਨਹੀਂ ਡਰਾਈਵਰ ਦੀ। ਸੋ ਠੀਕ ਆ ਭਰਾਵੋ, ਅੱਜ ਦੇ ਵਲੋਗ ਦੀ ਆਪਣੀ ਸਮਾਪਤੀ ਆ। ਸੋ ਮਿਲਦੇ ਹਾਂ ਸਵੇਰੇ, ਬਾਕੀ ਰਾਤ ਦਾ ਜੇ ਕੋਈ ਹੋਇਆ ਸੀਨ ਤਾਂ ਤੁਹਾਡੇ ਨਾਲ ਜ਼ਰੂਰ ਸਾਂਝਾ ਕਰੂੰਗਾ। ਬਾਕੀ ਸਾਰੇ ਭਰਾ ਆਪਣਾ ਧਿਆਨ ਰੱਖਿਓ, ਲਵ ਯੂ ਡਰਾਈਵਰ ਮਹਿਕਮਾ ਜ਼ਿੰਦਾਬਾਦ। ਅਤੇ ਇੱਕ ਬੇਨਤੀ ਆ ਵੀਰੇ ਕਿ ਜਿਹਨੇ ਹਜੇ ਤੱਕ ਆਪਣਾ ਚੈਨਲ ਨਹੀਂ ਕੀਤਾ ਸਬਸਕ੍ਰਾਈਬ, ਉਹਨਾਂ ਨੂੰ ਬੇਨਤੀ ਆ ਕਿ ਜੀ ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਠੀਕ ਹੈ ਜੀ। ਨਾਲ ਲੱਗਦੇ ਬੈੱਲ ਆਈਕਨ ਦਾ ਬਟਨ ਆ ਜਿਹੜਾ, ਉਹਨੂੰ ਕਰ ਦਿਓ ਪ੍ਰੈਸ ਤਾਂ ਜੋ ਆਉਣ ਵਾਲੀ ਵੀਡੀਓ ਨੋਟੀਫਿਕੇਸ਼ਨਾਂ ਮਿਲ ਸਕੇ ਸਭ ਤੋਂ ਪਹਿਲਾਂ। ਸੋ ਲਵ ਯੂ ਡਰਾਈਵਰ ਮਹਿਕਮਾ ਜ਼ਿੰਦਾਬਾਦ।